ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਬਲਜੀਤ ਸਿੰਘ। ਅੱਜ ਅਸੀਂ ਆਏ ਹਾਂ ਜਲੰਧਰ ਦੇ ਜਮਸ਼ੇਰ ਡੇਅਰੀ ਕੰਪਲੈਕਸ। ਇੱਥੇ ਕਰੀਬਨ 350 ਤੋਂ 360 ਡੇਅਰੀ ਫਾਰਮ ਨੇ। 50 ਤੋਂ ਲੈ ਕੇ 1100 ਐਨੀਮਲਸ ਤੱਕ ਡੇਅਰੀ ਫਾਰਮ ਇੱਥੇ ਮਿਲ ਜਾਣੇ। ਉਹਨਾਂ ਵਿੱਚੋਂ ਇੱਕ ਸਾਡੇ ਮਿੱਤਰ ਜੀ ਦਾ ਡੇਅਰੀ ਫਾਰਮ ਜਿਹੜਾ ਕਿ 52 ਜਾਨਵਰਾਂ ਦਾ ਹੈ। ਲਗਭਗ ਸਾਰੇ ਪਸ਼ੂ 18 ਲੀਟਰ ਤੋਂ ਜ਼ਿਆਦਾ ਹੀ ਦੁੱਧ ਦੇਣ ਵਾਲੇ ਨੇ। ਇੱਥੇ ਬਿਲਕੁਲ ਕਮਰਸ਼ੀਅਲ ਸਕੇਲ 'ਤੇ ਡੇਅਰੀ ਦਾ ਧੰਦਾ ਹੁੰਦਾ ਹੈ। ਪੱਠਿਆਂ ਦੀ ਮੰਡੀ ਤੋਂ ਲੈ ਕੇ ਵੈਟਨਰੀ ਹਸਪਤਾਲ, ਲੇਬਰ ਸਭ ਇਸੇ ਕੰਪਲੈਕਸ ਵਿੱਚ ਇਕੱਠੀ ਮਿਲ ਜਾਂਦੀ ਹੈ। ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਪੈਂਦੀ। ਕੋਈ ਅਗਰ ਡੇਅਰੀ ਫਾਰਮ ਦਾ ਸ਼ੌਕੀਨ ਹੈ ਤਾਂ ਇੱਥੇ ਜਗ੍ਹਾ ਤੁਹਾਨੂੰ ਸਭ ਕੁਝ ਦੇਖਣ ਨੂੰ ਮਿਲ ਜਾਵੇਗਾ। ਐਨੀਮਲਸ ਵੀ ਬਹੁਤ ਵਧੀਆ ਮਿਲ ਜਾਂਦੇ ਨੇ। ਹਰ ਕੁਆਲਿਟੀ ਦਾ ਐਨੀਮਲ ਹੈ ਇੱਥੇ। ਮੁਰਰਾ ਦਾ, ਭੂਰੀ, ਨੀਲੀ ਰਾਵੀ, ਹਰ ਇੱਕ ਨਸਲ ਇੱਥੇ ਮਿਲ ਜਾਂਦੀ ਹੈ। ਇਹ 25 ਲੀਟਰ ਮੱਝ ਹੈ ਇਸ ਡੇਅਰੀ ਫਾਰਮ ਦੀ। ਇੱਥੇ 18 ਤੋਂ ਘੱਟ ਵਾਲੀ ਜਿਹੜੀ ਮੱਝਾਂ ਹੁੰਦੀਆਂ ਨੇ ਲਗਭਗ ਉਹ ਸਾਰੀ ਸੇਲ ਕਰ ਦਿੰਦੇ ਨੇ। ਬਹੁਤ ਵਧੀਆ ਪਸ਼ੂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ। ਤੁਸੀਂ ਅਗਰ ਖਰੀਦਣਾ ਵੀ ਹੈ ਇੱਥੇ ਆ ਕੇ ਔਰ ਵੱਖਰੇ ਵੱਖਰੇ ਡੇਅਰੀ ਫਾਰਮ 'ਤੇ ਜਾ ਸਕਦੇ ਹੋ। ਇਹ ਨੀਲੀ ਰਾਵੀ ਹੈ ਜੀ ਪੰਜਾਬ ਦੀ। ਇਸ ਕੰਪਲੈਕਸ ਵਿੱਚ 1100 ਬਫੈਲੋਜ਼ ਵਾਲੀ ਵੀ ਡੇਅਰੀ ਤੁਹਾਨੂੰ ਦੇਖਣ ਨੂੰ ਮਿਲ ਜਾਵੇਗੀ। ਲਗਭਗ ਇੱਥੇ ਜਲੰਧਰ ਦਾ ਸਾਰਾ ਹੀ ਦੁੱਧ ਇੱਥੋਂ ਹੀ ਸਪਲਾਈ ਹੁੰਦਾ, ਮਤਲਬ ਮੇਜੋਰਿਟੀ। ਅਤੇ ਹੋਰ ਵੀ ਕਾਫੀ ਤਗੜੇ ਡੇਅਰੀ ਫਾਰਮਰ ਇੱਥੇ ਬੈਠੇ ਹੋਏ ਨੇ। ਜੇਕਰ ਤੁਸੀਂ ਡੇਅਰੀ ਫਾਰਮ ਦਾ ਸ਼ੌਕੀਨ ਰੱਖਦੇ ਹੋ ਤਾਂ ਤੁਹਾਨੂੰ ਇੱਥੇ ਕਾਫੀ ਕੁਝ ਸਿੱਖਣ ਨੂੰ ਮਿਲੇਗਾ। ਔਰ ਵੈਕਸੀਨੇਸ਼ਨ ਵਾਸਤੇ ਇੱਥੇ ਲਾਗੇ ਵੈਟਨਰੀ ਹਸਪੀਟਲ ਹੈ, ਉੱਥੋਂ ਇਹ ਡਾਕਟਰ ਨੂੰ ਬੁਲਾ ਲੈਂਦੇ ਨੇ। ਫਿਰ ਇੱਥੇ ਸਵੇਰੇ ਸਵੇਰੇ ਮੰਡੀ ਲੱਗਦੀ ਹੈ ਪੱਠਿਆਂ ਦੀ, ਉੱਥੋਂ ਦੀ ਪੱਠੇ ਆ ਜਾਂਦੇ ਨੇ ਇਹਨਾਂ ਦੇ ਡੇਅਰੀ ਫਾਰਮ 'ਤੇ। ਸੋ ਇਹਨਾਂ ਦਾ ਮੇਨ ਕੰਮ ਹੈ ਬਸ ਪਸ਼ੂਆਂ ਦਾ ਖਿਆਲ ਰੱਖਣਾ ਅਤੇ ਦੁੱਧ ਚੋਣਾ। ਅਤੇ ਤੁਸੀਂ ਕਹਿ ਸਕਦੇ ਹੋ ਕਿ ਇਹ ਪੱਠੇ ਮੰਡੀ ਤੋਂ ਖਰੀਦਣਾ ਥੋੜ੍ਹਾ ਮਹਿੰਗਾ ਪੈ ਜਾਂਦਾ, ਬਟ ਇੱਕ ਗੱਲ ਇਹ ਵੀ ਹੈ ਕਿ ਤੁਹਾਡਾ ਸਾਰਾ ਧਿਆਨ ਆਪਣੇ ਡੰਗਰਾਂ ਵੱਲ ਹੀ ਰਹੇਗਾ। ਹੋਰ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਪਲੀਜ਼ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ। ਅੱਗੇ ਤੁਹਾਡੇ ਲਈ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ ਵੱਖਰੇ ਵੱਖਰੇ